सत श्री अकाल जी, मैं हरणवीर सिंह राणा। तो अमरीका के राष्ट्रपति डोनल्ड ट्रंप जिहड़े ने भारत दौरे पर आए हुए सन, तो दोवां देशों के विचाले डिफेंस डील भी हुई है, पर की कुछ इस दौरे दे विचों निकल के सामने आया, भारत लई की कुछ फायदा रहा, इसे ते गलबात करन दे लई साडे एडिटर राजदीप बैनीपाल अते स्पैशल कोरसपोंडेंट सिमरनजोत सिंह मक्कर साडे नाल ने। स्वागत है तुहाडा राजदीप जी। जिस तरीके दे नाल असीं डिस्कस कर रहे सीगे कि भारत दौरे पर आए ने राष्ट्रपति डोनल्ड ट्रंप, तो भारत लई जदों असीं भारत वाले पासे तो सोचते हैं तो लाहा किनू मिले, भारत नू मिले ज़्यादा या अमेरिका नू मिले? असी कल भी यही डिस्कशन कर रहे सी जी भी इस विच ज़्यादा फायदा अमरीका मिलेगा, तो उही अज गल सही सिद्ध हुई है। देखो अमरीका आया तो अपने हथियार वेच के चलिया गया, भारत ने की खटिया तुसी उस 126 करोड़ रुपया कला गुजरात गुराज खर्चता उपर जी, तो ट्रेड डील की गल की सी, वो जो इन्होंने प्रेस नोट पहले ही जारी करता से असी ट्रेड डील के उपर कोई असी गलबात नहीं करनी, तो अज का मेन इन्हों का मोटिव की रहा, उन्होंने सिर्फ अपने 25,000 करोड़ के हथियार डील की, डिफेंस डील जी हुई हैगी है, उस तो बिना किसी भी मुद्दे उपर ट्रंप ने बोलने तो ना करती है जी। सीधे तौर पर एक राजनीतिक मतलब इन्हों की प्लैनिंग सी, राजनीतिक दौरा सी इन्हों का, तो अमरीका फायदा पहुँचाने की कोशिश की गई है बद तो बद, तो ये साढ़े प्रधानमंत्री साहब मैं ये लग्या भी कितना कित उन्होंने कोई वधिया रोल अदा नहीं किया है, खुशामद की है मिस्टर ट्रंप की भारत आने बाद। जिहड़ा हथियारां दा लोड़ हैगी है डिफेंस नूं ताकतवर बनाउणा, डिफेंस क्योंकि साडे विरोधी पाकिस्तान है, चाइना दे नाल भी तालुकात वधिया ने, डिफेंस की जरूरत है सानूं कि तकड़ा करिए हथियार जरूरत ने, पर एड्डी वड्डी डील हो जाणा ते इह जिहड़ी डील है बिलियन डॉलर की 25,000 करोड़ की, तो इहदे च फायदा जिहड़ा है किहनूं पहुँचेगा ज़्यादा, क्योंकि दस्सिया यह जा रहा है कि अमरीकन कंपनियां ने प्राइवेट कंपनियां ने ज़्यादातर। देखो दुनिया के प्रचलित गल है कि अमेरिका की इकोनमी वॉर इक्विपमेंट्स से चलती है, सारे असी जानते हैं, अमरीका चाहता है कि दुनिया च शांति बनी रहे, अमरीका चाहता है कि उसके हथियार विकते रहन, ये कोई पहली बार नहीं होया कि कोई अमेरिकन प्रेसिडेंट किसी मुल्क च गया हो हथियारां दी या जिहड़ी डिफेंस की डील हुई हो, पर जिस तरीके दे नाल पेश किया गया रणवीर, जिवें पूरी एक हाइप क्रिएट की गई कि वो अपने भाषणों के प्रधानमंत्री मोदी बारे लम्मा समा बोलते हैं, इंडिविजुअली एक प्रेसिडेंट कदे आके इस तरह प्रधानमंत्री बारे इन्ना लम्मा समा नहीं बोलता रहा, देश की इकोनमी की गल हुंदी है, कल्चर की गल हुंदी रही है, पर असी देखिया सी मोटेरा दे विच भी जिवें होया और अज भी वह लगातार दोस्ती की गल करते नजर आए सीगे। ट्रंप जिहड़े ने उह मन्निया जांदा कि वह बड़े शरूर ने, ट्रंप ओबामा वर्गे नहीं गए, है ना, ओबामा आए सी तो ओबामा दोस्ताना लहजे दे नाल देखदे सीगे, ट्रंप तो कुछ भी कढवाउणा बड़ा औखा सीगा। सो ये जिस तरह कल राजदीप जी ने कहा सीगा कि फायदा अमेरिका का, इस कोई दो राय नहीं कि 100% इहदे विच फायदा अमेरिका का, असी तो खरीदना तो सीगा ही, असी रशिया तो खरीदते चाहे इन्हां तो खरीदते, तो यह तो है नहीं कि 25,000 करोड़ की डील ये होगी भी अज ही उन्होंने सोचा, बड़े चिर तो प्लैनिंग हुई आपस दे विच विचार होया, क्योंकि 8 महीनों दे विच मोदी 5 बार मिले ने ट्रंप नूं, ते ए बैकिंग काफी देर तो काफी देर तो, और इहदे पिछे लॉबिंग हुंदी है, बहुत सारे लोग समझदे कि शायद कोई चीज बाय करनी है, बड़ी वड्डी दुनिया दे जिहड़े टॉप मोस्ट बिजनेसमैन इहदे जुड़े हुंदे आ, हजारां। इही सवाल सीगा राजदीप जी, जिस तरीके दे नाल जिहड़ी प्राइवेट कंपनीज ने उहनां नूं फायदा पहुंचाउण नाल ट्रंप नूं की फायदा होगा? देखो जदों मोदी साहब उत्थे गए ने, ठीक है, ट्रंप इतने आया जी, सारा कारपोरेट्स ने फंडिंग की है, ठीक है, कोई कारपोरेट्स सरकार फंडिंग क्यों करता जी, बैक गेट के थ्रू फंडिंग क्यों करता, कारपोरेट्स फायदा लेंदा सरकारों तो जी, ठीक है ना, जो सरकार उन्होंने तो फायदा लेंदी है तो वह भी सरकार तो फायदा लेंदे ने। हुण ये डिफेंस की जिहड़ी इकोनमी अमेरिकन इकोनमी 37% डिफेंस का रेवन्यू हैगा, ठीक है, प्राइवेट कंपनीज ने वो कितना कितने ट्रंप नूं अपने इलेक्शन से हेल्प करनगे, ठीक है, जिहड़ी इलेक्शन आउणी है ट्रेड दी जिहड़ी फंडिंग है, जिहड़ी ट्रेड डील दी गल सी उस तो ट्रंप बिल्कुल भज गए, क्योंकि उन्होंने देखा उत्थे मेरे देश का नुकसान हो रहा उसके बारे उन्होंने गल करन तो इनकार करता है, ठीक है, वो इस्लामिक अतवादी गल कर रहे हैं जी, कोई धर्म कोई अतवादी थोड़ी हुंदा है, इस्लाम नूं अतवादी कहना बिल्कुल ठीक है ना, उन्होंने सीए उपर गल करन दी तो साफ इनकार करता, उन्होंने कहता भारत में धार्मिक आजादी पूर्ण तौर पर है, मैनू लगता भी कि मोदी साहब इहनू सही तरह डील कर रहे हैं, ट्रेड उपर भज गए जिते साडे मुल्क नूं फायदा, जिहड़ा इस्लामिक अतवाद शब्द है ये असीं बहुत बार कहिंदे आ कि जिहड़ा कोई टैररिस्ट है उहदा कोई धर्म नहीं हुंदा हैगा, धर्म दे नाल नहीं जुड़ते, बिल्कुल गलत है, कोई धर्म थोड़ी कोई अतवाद हुंदा, कल कोई कह देणगे
ਸਿੱਖ ਟੈਰਰਿਜ਼ਮ ਕਹਿ ਦੇਣਗੇ ਜੀ, ਕੱਲ ਨੂੰ ਕਿਸੇ ਹੋਰ ਧਰਮ ਨੂੰ ਕਹਿ ਦੇਣਗੇ। ਸਿਮਰਨ ਜੀ ਦੇ ਕਮੈਂਟ ਇਸ ਤੇ ਜ਼ਰੂਰ। ਦੇਖੋ ਇਹ ਬੜਾ ਮੰਦਭਾਗਾ ਹੈ, ਅਸੀਂ ਹਮੇਸ਼ਾ ਤੋਂ ਇਹ ਚਰਚਾ ਕਰਦੇ ਆਏ ਹਾਂ ਕਿ ਦੁਨੀਆਂ ਦੇ ਵਿੱਚ ਅੱਤਵਾਦ ਦਾ ਕੋਈ ਧਰਮ ਨਹੀਂ ਹੈ, ਭਾਵੇਂ ਉਹ ਆਈਸਿਸ ਹੋਵੇ, ਅਲਕਾਇਦਾ ਰਹੀ ਹੋਵੇ ਜਾਂ ਜਿੰਨੇ ਵੀ ਟੈਰਰਿਸਟ ਗਰੁੱਪ ਰਹੇ ਹੋਣ, ਉਹਦੇ ਵਿੱਚ ਕੋਈ ਅੱਤਵਾਦ ਦਾ ਧਰਮ ਨਹੀਂ ਮੰਨਿਆ ਗਿਆ ਕਿ ਅੱਤਵਾਦੀ ਤਾਂ ਹਿੰਸਾ ਨੂੰ, ਅੱਤਵਾਦ ਨੂੰ ਪ੍ਰਮੋਟ ਕਰਦੇ ਨੇ। ਬੜਾ ਮੰਦਭਾਗਾ ਹੈ ਕਿ ਇਸ ਬਾਰੇ ਅਸੀਂ ਚਰਚਾ ਵੀ ਕਰ ਰਹੇ ਹਾਂ ਕਿ ਤੁਸੀਂ ਅੱਜ ਇਹ ਸਵਾਲ ਕਰ ਰਹੇ ਹੋ, ਅਸੀਂ ਇਹ ਜਵਾਬ ਦੇ ਰਹੇ ਹਾਂ ਕਿ ਇਸਲਾਮਿਕ ਟੈਰਰਿਜ਼ਮ ਵਰਗਾ ਸ਼ਬਦ ਹੈ। ਮਾਈਨੋਰਿਟੀਜ਼ ਨੂੰ ਇਹ ਸੋਚਣਾ ਪਊਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੁਨੀਆਂ ਦੇ ਵਿੱਚ ਜਿੱਥੇ ਜਿੱਥੇ ਜੋ ਜੋ ਮਾਈਨੋਰਿਟੀਜ਼ ਬੈਠੀਆਂ ਨੇ, ਹਾਲਾਂਕਿ ਇਸਲਾਮਿਕ ਕੰਟਰੀਜ਼ 'ਚ ਇਹਦੀ ਚਰਚਾ ਵੱਖਰੇ ਤਰੀਕੇ ਨਾਲ ਲਈ ਜਾਂਦੀ ਹੈ, ਪਰ ਅਸੀਂ ਇੰਡੀਆ ਦੀ ਜੇਕਰ ਗੱਲ ਕਰੀਏ ਤਾਂ ਸਮਾਂ ਦੂਰ ਨਹੀਂ ਹੈ ਜਦੋਂ ਸਾਨੂੰ ਸਾਡੇ ਵਾਲੇ ਇਸ਼ਾਰੇ ਹੋਣਗੇ ਕਿ ਇਹ ਸਿੱਖ ਟੈਰਰਿਜ਼ਮ ਹੈ ਜਾਂ ਇਹ ਸਿੱਖ ਅੱਤਵਾਦੀ ਨੇ। ਤਾਂ ਜਿਹੜਾ ਚੂਜ਼ ਕਰਕੇ ਤੁਸੀਂ ਔਰ ਐਡੇ ਵੱਡੇ ਪਲੈਟਫਾਰਮ ਦੇ ਉੱਤੇ ਗੱਲਾਂ ਕਰਦੇ ਹੋ ਕਿ ਇਸਲਾਮਿਕ ਅੱਤਵਾਦ ਹੈ, ਇਹ ਦੁਨੀਆਂ ਦੇ ਤਾਕਤਵਰ ਦੋ ਇਨਸਾਨਾਂ ਵਾਸਤੇ ਇਹ ਬਹੁਤ ਮਾੜਾ ਸੀਗਾ। ਅੱਛਾ, ਇਹ ਦਿੱਲੀ ਦੇ ਵਿੱਚ ਜੋ ਇੰਸੀਡੈਂਟਸ ਹੋਈਆਂ, ਜੋ ਅਸੀਂ ਦੇਖ ਰਹੇ ਹਾਂ, 10 ਮੌਤਾਂ ਹੋ ਗਈਆਂ, ਇੱਕ ਹੈੱਡ ਕਾਂਸਟੇਬਲ ਮਾਰਿਆ ਗਿਆ, ਜਿਸ ਦਿਨ ਟਰੰਪ ਆਉਂਦੇ ਨੇ ਉਸੇ ਦਿਨ ਇਹ ਸਭ ਕੁਝ ਕਿਵੇਂ, ਕੀ ਇਹ ਕੋਈ ਕੋ ਇੰਸੀਡੈਂਸ ਹੈ ਜਾਂ ਇਹ ਜਾਣ ਬੁੱਝ ਕੇ ਇਹਦੇ ਪਿੱਛੇ ਕੋਈ ਪਲੈਨਿੰਗ ਸੀਗੀ, ਕੀ ਕੁਝ ਹੋਇਆ ਜਾਂ ਫੇਲੀਅਰ ਵੀ ਹੈ ਇਹ? ਦੇਖੋ, ਦੇਸ਼ ਦੀਆਂ ਐਡੀ ਵੱਡੀ ਇੰਟੈਲੀਜੈਂਸ ਏਜੰਸੀਆਂ ਨੇ, ਕਿ ਉਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਦਿੱਲੀ ਦੇ ਵਿੱਚ ਲੋਕ ਇਕੱਠੇ ਹੋ ਰਹੇ ਨੇ, ਠੀਕ ਹੈ, ਇਹਦੇ ਵਿੱਚ ਕਿਤੇ ਨਾ ਕਿਤੇ ਪੋਲੀਟੀਕਲ ਮੋਟੀਵੇਸ਼ਨ ਹੈ ਇਹ ਸਾਰਾ ਕੁਝ ਕਰਨ ਦੇ ਵਿੱਚ। ਦੇਖੋ, ਪਹਿਲਾਂ ਜਦੋਂ ਸੰਨ 2000 ਦੇ ਵਿੱਚ ਆਪਣੇ ਮਿਸਟਰ ਕਲਿੰਟਨ ਆਏ ਨੇ ਇੱਥੇ, ਉਦੋਂ 36 ਸਿੰਘਾਂ 'ਚ ਆਪਣੇ ਸਿੱਖਾਂ ਪਰ ਕਤਲੇਆਮ ਹੋਇਆ, ਠੀਕ ਹੈ, ਕਿੰਨੇ ਸਿੱਖ ਉਦੋਂ ਮਰੇ ਆ। ਇਹ ਇਹ ਮੈਨੂੰ ਇਹ ਲੱਗਦਾ ਵੀ ਇਹ ਦਿਖਾਇਆ ਜਾ ਰਿਹਾ ਵੀ ਕਿਤੇ ਨਾ ਕਿਤੇ ਮੁਸਲਿਮ ਭਾਈਚਾਰੇ ਨੂੰ ਬਦਨਾਮ ਕਰਨ ਦੀ ਜਿਹੜੀ ਮੈਨੂੰ ਲੱਗਦਾ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਉਹਨਾਂ ਦੀ ਛਵੀ ਗਲਤ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਾ ਸਕਦਾ ਸੀ ਦਿੱਲੀ ਦੇ ਵਿੱਚ ਜੇ ਐਡੀ ਵੱਡੀ ਦੇਸ਼ ਦੀ ਸਰਕਾਰ ਹੈ ਜਾਂ ਪਤਾ ਹੈ ਕਿ ਟਰੰਪ ਆ ਰਹੇ ਨੇ, ਦੁਨੀਆ ਭਰ ਦੇ ਸ਼ਕਤੀਸ਼ਾਲੀ ਦੇਸ਼ ਅਮਰੀਕਾ ਦੇ ਰਾਸ਼ਟਰਪਤੀ, ਰੋਕਿਆ ਜਾ ਸਕਦਾ ਸੀ? ਬਿਲਕੁਲ ਰੋਕਿਆ ਜਾ, ਕਿਵੇਂ ਪੋਸੀਬਲ ਮੈਨੂੰ ਦੱਸੋ ਜੀ। ਆਪਣੇ ਅਮਰੀਕਾ ਦਾ ਰਾਸ਼ਟਰਪਤੀ ਆ ਰਿਹਾ, ਦੁਨੀਆਂ ਦਾ ਸਭ ਤੋਂ ਤਾਕਤਵਰ ਬੰਦਾ ਹੈ, ਠੀਕ ਹੈ, ਤੁਸੀਂ ਕਹਿੰਦੇ ਪੱਥਾ ਨਹੀਂ ਉੱਥੋਂ ਹਿੱਲ ਸਕਦਾ ਹੈਗਾ, ਤੇ ਐਡੀ ਵੱਡੀ ਹਿੰਸਾ ਕਿਵੇਂ ਹੋ ਗਈ ਦਿੱਲੀ ਦੇ ਵਿੱਚ? ਬਿਲਕੁਲ, ਪੈਟਰੋਲ ਦੀਆਂ ਬੋਤਲਾਂ ਸਿਮਰਨ ਜੋ ਤੁਹਾਨੂੰ ਕੋਲ ਪੈਟਰੋਲ, ਇੱਕ ਛੋਟੀ ਜੀ ਗੱਲ ਇੱਥੇ ਮੈਂ ਕਰਨੀ ਚਾਹੁੰਦਾ, ਅਸੀਂ ਇੱਕ ਛੋਟਾ ਜਿਹਾ ਮਾਰਚ ਕੱਢਿਆ ਸੀ, ਤੁਹਾਡੇ ਯਾਦ ਹੋਣਾ, ਜਦੋਂ ਮੁਬਾਰਕ ਨੂੰ ਲੈ ਕੇ ਕਿ ਮੁਬਾਰਕ ਦੀ ਰਿਹਾਈ ਵਾਸਤੇ, ਤਾਂ ਲੁਧਿਆਣੇ ਦਾ ਅੱਧਾ CID ਵਿੰਗ ਉੱਥੇ ਉਸ ਵੇਲੇ ਮੌਜੂਦ ਹੋਇਆ, ਵੀਡੀਓ ਬਣਾਈਆਂ ਕਿ ਕੌਣ ਕੌਣ ਆ ਰਿਹਾ ਕੌਣ ਕੌਣ ਨਹੀਂ ਆ ਰਿਹਾ, ਉਹਨਾਂ ਨੂੰ ਇੱਕ ਦਿਨ ਪਹਿਲਾਂ ਪਤਾ ਸੀ ਉੱਥੇ ਕੌਣ ਆ ਰਿਹਾ। ਬਿਲਕੁਲ, ਦਿੱਲੀ ਦੇ ਵਿੱਚ ਐਡਾ ਵੱਡਾ ਹੋ ਜਾਂਦਾ। ਮੇਰਾ ਸਵਾਲ ਇਹੀ ਹੈ ਕਿ ਜੇ ਇੰਨੇ ਛੋਟੇ ਪੱਧਰ ਤੇ ਹੁੰਦੀਆਂ ਚੀਜ਼ਾਂ ਦੇ ਵਿੱਚ ਇੰਨੀ ਇਨਵੋਲਵਮੈਂਟ ਹੁੰਦੀ ਹੈ, ਇੱਕ ਦਿਨ ਪਹਿਲਾਂ ਤੁਹਾਨੂੰ ਇਹ ਪਤਾ ਹੈ ਕਿ ਅਸੀਂ ਕਰਨਾ ਕੀ ਹੈ, ਸਾਡੀ ਇੱਕ ਇੱਕ ਤੁਹਾਨੂੰ ਚੀਜ਼ ਪਤਾ ਹੈ, ਤਾਂ ਦੁਨੀਆਂ ਦਾ ਸਭ ਤੋਂ ਤਾਕਤਵਰ ਬੰਦਾ, ਦੁਨੀਆਂ ਦੇ ਸਭ ਤੋਂ ਤਾਕਤਵਰ ਦੇਸ਼ ਦਾ ਰਾਸ਼ਟਰਪਤੀ, ਜਿਹਦੀ ਦੁਨੀਆਂ ਸਭ ਤੋਂ ਵੱਡੀ ਸੁਰੱਖਿਆ ਹੈ, ਉਹ ਉੱਥੇ ਦਿੱਲੀ 'ਚ ਆਇਆ ਹੋਵੇ, ਤੇ ਦਿੱਲੀ ਦੀ ਪੁਲਿਸ ਨੂੰ, ਸਾਡੀਆਂ ਇੰਟੈਲੀਜੈਂਸੀਆਂ ਨੂੰ ਇਹ ਵੀ ਨਾ ਪਤਾ ਹੋਵੇ ਕਿ ਉੱਥੇ ਬੰਦੇ ਇਕੱਠੇ ਹੋ ਰਹੇ ਆ, ਹੱਥ 'ਚ ਜਿਵੇਂ ਤੁਸੀਂ ਦੱਸਿਆ ਪੈਟਰੋਲ ਦੀਆਂ ਬੋਤਲਾਂ, ਬੰਦੇ ਮਾਰੇ ਗਏ, ਫਾਇਰਿੰਗ ਕੀਤੀ ਗਈ ਅਸਲਾ ਲੈ ਕੇ। ਇਹ ਸਵਾਲ ਤਾਂ ਇਹ ਉੱਠਦਾ ਕਿ ਕੀ ਜੇ ਉੱਥੇ ਜਿੱਥੇ ਟਰੰਪ ਦਾ ਕਾਫਲਾ ਜਾ ਰਿਹਾ ਸੀ, ਜੇ ਇਹ ਲੋਕ ਉੱਧਰ ਪਹੁੰਚ, ਜੇ ਤੁਸੀਂ ਕਹਿ ਰਹੇ ਹੋ ਆਰਗੇਨਾਈਜ਼ਡ ਨਹੀਂ ਸੀਗਾ, ਹਾਲਾਂਕਿ ਮੈਨੂੰ ਤਾਂ, ਮੈਂ ਇਹ ਮੰਨਣ ਨੂੰ ਇਨਕਾਰੀ ਹਾਂ ਬਿਲਕੁਲ ਕਿ ਇਹ ਆਪਣੇ ਆਪ ਹੋ ਗਿਆ, ਔਰ CAA ਦੇ ਹੱਕ 'ਚ ਜਿਹੜੇ ਆਏ ਸੀ ਉਹਨਾਂ ਨੇ ਪ੍ਰੋਟੈਸਟ ਕੀਤਾ। ਠੀਕ ਹੈ, ਪਰ ਇੱਕ ਸਵਾਲ ਇਹਦੇ ਵਿੱਚ ਇਹ ਵੀ ਹੈ ਕਿ ਭਾਰਤ ਅਤੇ ਅਮੈਰੀਕਾ ਵਿਚਾਲੇ ਜਿਹੜਾ ਵਪਾਰ ਹੁੰਦਾ ਹੈ, ਟ੍ਰੇਡ ਹੁੰਦਾ ਹੈ, ਉਹ ਕਿੱਥੇ ਖੜੀ ਹੈ ਗੱਲ ਭਾਰਤ ਅਤੇ ਅਮਰੀਕਾ ਨੂੰ, ਦੋਵਾਂ ਦੇਸ਼ਾਂ ਦੇ ਵਿਚਾਲੇ ਟ੍ਰੇਡ ਨੂੰ ਲੈ ਕੇ? ਅਤੇ ਦੂਜੀ ਗੱਲ, ਭਾਰਤ ਕੀ ਕੁਝ ਇੰਪੋਰਟ ਜ਼ਿਆਦਾ ਕਰਦਾ, ਕੀ ਕੁਝ ਹੋਰ ਕਰ ਸਕਦਾ ਐਕਸਪੋਰਟ? ਭਾਰਤ ਦਾ ਅਮਰੀਕਾ ਉੱਪਰ ਪਿਛਲੇ 1 ਸਾਲ ਤੋਂ ਇਹੀ ਜ਼ੋਰ ਹੈ ਵੀ ਜਿਹੜੀ ਤੁਹਾਡੀ ਟ੍ਰੇਡ ਸੰਧੀ ਹੈ ਉਹਦਾ ਰਿਵਿਊ ਕੀਤਾ ਜਾਵੇ ਅਤੇ ਉਹਨੂੰ ਥੋੜ੍ਹਾ ਬਦਲਿਆ ਜਾਵੇ। ਅਮਰੀਕਾ ਆਨਾਕਾਨੀ ਕਰਦਾ ਆ ਰਿਹਾ ਸੀ, ਠੀਕ ਹੈ ਨਾ, ਜਦੋਂ ਇਹਨਾਂ ਨੇ ਇੱਥੇ ਆਉਣਾ ਸੀ, ਟਰੰਪ ਨੇ ਇੱਥੇ ਆਉਣਾ ਸੀ, ਉਹਨਾਂ ਨੇ ਪਹਿਲਾਂ ਹੀ ਪ੍ਰੈਸ ਨੋਟ ਜਾਰੀ ਕਰਤਾ ਕਿਸੇ ਤਰ੍ਹਾਂ ਦੀ ਗੱਲਬਾਤ ਨਹੀਂ ਹੋਏਗੀ। ਬਿਲਕੁਲ, ਅਤੇ ਅਸਲ ਦੇ ਵਿੱਚ ਜਿਹੜਾ ਉੱਥੋਂ ਅਸੀਂ ਇੰਪੋਰਟ ਕਰਦੇ ਹਾਂ ਉਹ ਹੈਗਾ $54 billion ਦੇ ਲਗਭਗ, $33 billion ਦਾ ਅਸੀਂ ਇੱਥੋਂ ਡਾਲਰਸ ਦਾ ਅਸੀਂ ਇੱਥੋਂ ਕਰਦੇ ਹਾਂ ਐਕਸਪੋਰਟ ਦੀ। ਜੇ ਸੰਧੀ ਹੁੰਦੀ ਹੈ, ਸਾਡਾ ਜਿਹੜੇ ਦੋ ਮੇਨ ਸੈਕਟਰ ਨੇ ਹਿੰਦੁਸਤਾਨ ਦੇ ਜਿੱਥੋਂ ਇਹਨਾਂ ਨੂੰ ਜ਼ਿਆਦਾ ਅਸੀਂ ਇੱਥੋਂ ਪੈਸਾ ਆਉਂਦਾ ਸਾਨੂੰ ਹਿੰਦੁਸਤਾਨ, ਇੱਕ IT ਔਰ ਮੈਡੀਸਨ ਤੋਂ ਆ ਜੀ, IT ਸੈਕਟਰ ਇੱਕ ਮੈਡੀਸਨ ਸੈਕਟਰ ਆ, ਅਤੇ ਅਮਰੀਕਾ ਨਹੀਂ ਚਾਹੁੰਦਾ ਵੀ ਇਹ ਸੰਧੀ ਹੋਵੇ ਕਿਉਂਕਿ ਜਿਹੜੀ ਅਮੈਰੀਕਨ ਮੈਡੀਸਨਸ ਨੇ ਉਹ ਬਹੁਤ ਮਹਿੰਗੀ ਵੇਚਦੇ ਨੇ ਜੀ। ਅਮਰੀਕਾ ਰਾਜ ਕਰ ਰਿਹਾ ਡਿਫੈਂਸ ਦੇ ਉੱਪਰ, ਟੈਕਨੋਲੋਜੀ ਅਤੇ ਦਵਾਈਆਂ ਉਹਨਾਂ ਪੂਰੀ ਪੂਰੇ ਵਰਲਡ ਦੇ ਉੱਪਰ ਰਾਜ ਕਰ ਰਿਹਾ, ਅਤੇ ਹਿੰਦੁਸਤਾਨ ਕੋਲ ਟੈਕਨੋਲੋਜੀ ਬਹੁਤ ਵਧੀਆ, IT ਦਾ ਮੇਨ ਜਿਹੜੇ ਬੇਨਸ ਨੇ ਉਹ ਹਿੰਦੁਸਤਾਨ 'ਚ ਮੰਨੇ ਗਏ ਨੇ, ਅਤੇ ਦਵਾਈਆਂ ਦਾ ਵੀ ਸਾਨੂੰ ਵਧੀਆ ਉਤਪਾਦਨ, ਵਧੀਆ ਦਵਾਈਆਂ ਇੱਥੇ ਹੀ ਰਿਸਰਚ ਕੀਤੀ ਜਾਂਦੀ ਹੈ। ਅਮਰੀਕਾ ਉਹ ਚੀਜ਼ ਕਰਨਾ ਨਹੀਂ ਚਾਹੁੰਦਾ ਕਿਉਂਕਿ ਉਹਦੇ ਨਾਲ ਭਾਰਤ ਨੂੰ ਬਹੁਤ ਵੱਡਾ ਆਰਥਿਕ ਤੌਰ 'ਤੇ ਫਾਇਦਾ ਹੋਏਗਾ। ਠੀਕ ਹੈ,
ਤੇ ਇਮੀਗ੍ਰੇਸ਼ਨ ਦੀ ਗੱਲ ਜਿਹੜੀ ਗੱਲ ਅਸੀਂ ਪਹਿਲਾਂ ਵੀ ਕੀਤੀ ਹੈ ਕਿ 40 ਲੱਖ ਭਾਰਤੀ ਉੱਥੇ ਰਹਿੰਦੇ ਨੇ, ਬਹੁਤ ਸਾਰੇ ਇਲੀਗਲ ਵੀ ਰਹਿੰਦੇ ਨੇ, ਅਤੇ ਉਹਨਾਂ ਦੇ ਲਈ ਪ੍ਰਧਾਨ ਮੰਤਰੀ ਮੋਦੀ ਵੱਲੋਂ ਕੋਈ ਗੱਲਬਾਤ ਕੀਤੀ ਨਹੀਂ ਗਈ? ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਡਿਪੋਰਟ ਵੀ ਕੀਤਾ ਗਿਆ, ਜਿਹੜਾ ਖਾਸ ਕਰ ਜਿਹੜਾ ਟਰੰਪ ਦੀ ਨੀਤੀ ਉਸ ਤੇ ਪਹੁੰਚੇ ਨੇ, ਉਸ ਦਿਨ ਜਿਹੜਾ ਇੱਕ ਨੂੰ ਲਾਗੂ ਕੀਤਾ ਗਿਆ ਅਮਰੀਕਾ ਦੇ ਵਿੱਚ, ਅਤੇ ਕਿਤੇ ਵੀ H-1 ਵੀਜ਼ੇ ਦੀ ਗੱਲ ਨਹੀਂ ਕੀਤੀ ਗਈ ਜੀ। ਠੀਕ ਆ, ਜਿਹੜਾ ਕਿ ਸਭ ਤੋਂ ਮਹੱਤਵਪੂਰਨ ਮੁੱਦਾ ਸੀ ਸਾਡੇ ਪ੍ਰਧਾਨ ਮੰਤਰੀ ਲਈ, ਕੋਈ ਬਿਆਨ ਦਿੱਤਾ ਗਿਆ ਕਿਸੇ ਤਰ੍ਹਾਂ ਦਾ? ਨਾ ਇਹ ਗੱਲ ਕਹੀ ਕਿ ਵੀ ਆਉਣ ਵਾਲੇ ਸਮੇਂ 'ਚ ਇਸ ਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾਊਗੀ ਜੀ। ਠੀਕ ਹੈ ਨਾ, ਇਸ ਤਰ੍ਹਾਂ ਦੀ ਕੋਈ ਵੀ ਗੱਲਬਾਤ ਇਹਨਾਂ ਦੋਨਾਂ ਵਿਚਕਾਰ ਨਹੀਂ ਹੋਈ ਹੈਗੀ। ਜਿਹੜੀ ਬੜੀ ਮੈਂ ਮਨਭਾਗੀ ਸਮਝਦਾ ਕਿ ਸਾਡਾ ਇੰਨਾ ਇਮੀਗ੍ਰੈਂਟਸ ਉੱਥੇ ਬੈਠਾ ਹੈਗਾ, ਠੀਕ ਹੈ, ਉਹਨਾਂ ਦਾ ਭਵਿੱਖ ਸਾਡੇ ਦੇਸ਼ ਨਹੀਂ ਦੇਖਣਾ ਨਾ, ਸਾਡੇ ਪ੍ਰਧਾਨ ਮੰਤਰੀ ਜ਼ਿੰਮੇਵਾਰ ਹੈ, ਠੀਕ ਹੈ, ਉਹ ਦੇਸ਼ ਦੀ ਅਗਵਾਈ ਕਰ ਰਿਹਾ, ਉਹਨਾਂ ਦੇ ਹੱਕਾਂ ਦੀ ਗੱਲ ਵੀ ਪ੍ਰਧਾਨ ਮੰਤਰੀ ਨੇ ਕਰਨੀ ਹੈ ਜੀ ਜੀ। ਟਰੰਪ ਕਿਉਂ ਕਰੇਗਾ ਜੀ? ਬਿਲਕੁਲ, ਇੱਕ ਲਾਸਟ ਸਵਾਲ ਹੈ ਸਿਮਰਨਜੋਤ, ਕਿ ਜਿਸ ਤਰੀਕੇ ਦੇ ਨਾਲ ਚਾਈਨਾ ਦੇ ਨਾਲ ਜਾਂ ਪਾਕਿਸਤਾਨ ਨਾਲ ਸੰਬੰਧ ਸਾਡੇ ਬਹੁਤ ਚੰਗੇ ਨਹੀਂ, ਜੇ ਹੁਣ ਅਮਰੀਕਾ ਆਇਆ, ਸ਼ਕਤੀਸ਼ਾਲੀ ਦੇਸ਼ ਹੈ ਸਾਡੇ, ਉਹਦੇ ਨਾਲ ਤਾਲੁਕਾਤ ਵਧੀਆ ਬਣਦੇ ਨੇ, ਮੈਸੇਜ ਕੀ ਜਾਂਦਾ ਦੁਨੀਆ ਦੇ ਵਿੱਚ? ਦੇਖੋ, CAA ਦੇ ਉੱਤੇ ਜਿਹੜੀ ਇੱਕ ਸਟੇਟਮੈਂਟ ਆਈ ਟਰੰਪ ਦੀ ਕਿ ਮੈਂ ਇਹਦੇ 'ਤੇ ਕੋਈ ਬਿਆਨ ਨਹੀਂ ਦੇਣਾ, ਇਹ ਭਾਰਤ ਦਾ ਆਂਤਰਿਕ ਮਾਮਲਾ ਹੈ, ਇਹ ਆਪਣੇ ਆਪ 'ਚ ਹੀ ਪਾਕਿਸਤਾਨ ਅਤੇ ਚਾਈਨਾ ਨੂੰ ਇੱਕ ਮੈਸੇਜ ਦੇ ਗਿਆ ਕਿ ਇੱਕ ਕਾਇੰਡ ਆਫ ਸਪੋਰਟ ਹੋ ਗਈ ਹੈ ਕਿ ਅਮੈਰੀਕਾ ਇਸ ਨੂੰ ਸਪੋਰਟ ਕਰਦਾ, ਔਰ ਇੱਥੋਂ ਇਹ ਸਾਫ਼ ਹੋ ਗਿਆ ਕਿ ਇਹ ਪਾਕਿਸਤਾਨ ਔਰ ਚਾਈਨਾ ਵਾਸਤੇ ਜ਼ਰੂਰ ਇੱਕ ਸੈੱਟਬੈਕ ਹੈ, ਡਿਪਲੋਮੈਟਿਕ ਸੈੱਟਬੈਕ ਤਾਂ ਹੈਗਾ, ਇਸ 'ਚ ਕੋਈ ਦੋ ਰਾਏ ਨਹੀਂ ਕਿ ਟਰੰਪ ਪਹਿਲੇ ਵਾਰੀ ਪਹਿਲੇ ਪ੍ਰਧਾਨ ਮੰਤਰੀ ਨੇ ਅਮੈਰੀਕਾ ਦੇ ਜਿਹੜੇ ਇੱਕੋ ਕੰਟਰੀ 'ਚ ਆਉਂਦੇ ਹੈ, ਇਹ ਪੋਜ਼ਿਟਿਵਸ ਨੇ ਇੰਡੀਆ ਵਾਸਤੇ। ਪਰ ਜਿਸ ਤਰ੍ਹਾਂ ਅਸੀਂ ਇਹਨੂੰ ਇਹ ਸੁਪਰਫੀਸ਼ੀਅਲ ਨਾ ਉਤਲੀਆਂ ਚੀਜ਼ਾਂ ਹੁੰਦੀਆਂ ਜਿਹਨੂੰ ਦੇਖ ਕੇ ਅਸੀਂ ਆਪ ਹੀ ਖੁਸ਼ ਹੋਈ ਜਾਂਦੇ ਹਾਂ ਮੁਲਕ ਦੇ ਵਿੱਚ ਕਿ ਬੜਾ ਵਧੀਆ ਹੋਇਆ ਜੀ, ਹੁਣ ਸ਼ਾਇਦ ਚਾਈਨਾ ਡਰ ਜੂਗਾ, ਕੋਈ ਇਹ ਇਸ ਟਰੰਪ ਦੇ ਦੌਰੇ ਤੋਂ ਬਾਅਦ ਚਾਈਨਾ ਦੀ ਪਾਵਰ ਨਹੀਂ ਘਟਣ ਲੱਗੀ, ਜਾਂ ਪਾਕਿਸਤਾਨ ਨੇ ਆਪਣੀ ਜਿਹੜੀ ਸਾਡੇ ਪ੍ਰਤੀ ਸੋਚ ਹੈ ਉਹ ਨਹੀਂ ਚੇਂਜ ਕਰ ਦੇਣੀ ਹੁੰਦੀ। ਇਹ ਸਿਰਫ ਇਹ ਹੁੰਦਾ ਕਿ ਕੁਛ ਮੀਡੀਆ ਦੇ ਹਿੱਸੇ ਦੀਆਂ ਹੈਡਲਾਈਨਸ ਬਹੁਤ ਸੋਹਣੀਆਂ ਲੱਗਦੀਆਂ ਤੇ ਇੱਕ ਫੀਲਿੰਗ ਹੁੰਦੀ ਹੈ ਆਪਸ ਦੇ ਵਿੱਚ। ਟਰੰਪ ਨੇ ਇਹ ਵੀ ਕਿਹਾ ਵੀ ਹੁਣ ਇੱਦਾਂ ਬਿਆਨ ਦਿੱਤਾ ਹੈਗਾ, CAA ਦੇ ਉੱਪਰ ਬੋਲੇ ਨੇ ਉਹ, ਅਤੇ ਉਹਨਾਂ ਨੇ ਇਹ ਕਿਹਾ ਵੀ ਹਿੰਦੁਸਤਾਨ ਦੇ ਵਿੱਚ ਜਿਹੜੀ ਧਾਰਮਿਕ ਆਜ਼ਾਦੀ ਹੈ ਉਹ ਪੂਰਨ ਤੌਰ 'ਤੇ ਸਹੀ ਹੈਗੀ ਹੈ, ਇੱਥੇ ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ ਹੈ। ਉਹਨਾਂ ਨੇ ਇਹ ਵੀ ਇਹਦੇ ਵਿੱਚ ਮਤਲਬ CAA ਦੇ ਵਿੱਚ ਉਹਨਾਂ ਨੇ ਬੋਲਣ ਤੋਂ ਸਾਫ਼ ਇਨਕਾਰ ਕੀਤਾ, ਅਤੇ ਇਹ ਕਿਹਾ ਵੀ ਧਾਰਮਿਕ ਆਜ਼ਾਦੀ ਇੱਥੇ ਹਰੇਕ ਬੰਦੇ ਕੋਲ ਹੈਗੀ ਆ। ਦੇਖੋ ਤੁਸੀਂ, ਕਸ਼ਮੀਰ 'ਚ ਇੰਨੇ ਮਹੀਨੇ ਤੱਕ ਇੰਟਰਨੈਟ ਨਹੀਂ ਚਲਾਇਆ ਗਿਆ, ਲੋਕਾਂ ਨੂੰ ਇਸ ਤਰ੍ਹਾਂ ਰੱਖਿਆ ਗਿਆ, ਉਹਨਾਂ ਚੀਜ਼ਾਂ ਦਾ ਕੋਈ ਜ਼ਿਕਰ ਨਹੀਂ ਹੋਇਆ ਹੈਗਾ, ਹਾਲਾਂਕਿ ਇੱਕ ਦੂਜੇ ਦੀ ਪ੍ਰਸ਼ੰਸਾ ਜਿਹੜੀ ਹੈ ਦੋਵਾਂ ਦੇ ਭਾਸ਼ਣਾਂ ਦੇ ਵਿੱਚ ਅਸੀਂ ਬਹੁਤ ਵੱਧ ਕੇ ਦੇਖੀ, ਬਿਲਕੁਲ ਖੁਸ਼ਾਮਦ ਹੋਈ ਹੈ। ਠੀਕ ਹੈ ਨਾ, ਇਹਨਾਂ ਨੇ ਆਪਣੀ ਪਰਸਨ, ਮੈਂ ਤੁਹਾਨੂੰ ਕਿਹਾ ਨਾ ਕੰਟਰੀ ਟੂ ਕੰਟਰੀ ਰਿਲੇਸ਼ਨ ਅੱਛੇ ਹੋਣੇ ਚਾਹੀਦੇ ਆ, ਪਰਸਨ ਟੂ ਪਰਸਨ ਨਹੀਂ ਹੋਣੇ ਚਾਹੀਦੇ। ਤੁਸੀਂ ਇਹ ਦੇਖੋ ਨਾ, ਪਰਸਨ ਟੂ ਪਰਸਨ ਲੱਗ ਰਿਹਾ, ਜਿਵੇਂ ਕੇਜਰੀਵਾਲ ਦਿੱਲੀ ਦੇ ਸਕੂਲ ਦੇ ਵਿੱਚ ਮਲੇਰੀਆ ਟਰੰਪ ਜਾਂਦੇ ਆ, ਤੇ ਜੇ ਉੱਥੇ ਵਿਜੇ ਰੂਪਾਨੀ ਗੁਜਰਾਤ ਦੇ ਵਿੱਚ ਨਾਲ ਨਾਲ ਰਹੇ, ਮੋਟੇਰਾ ਦੇ ਵਿੱਚ ਵੀ ਰਹੇ, ਰਿਸੀਵ ਕਰਨ ਵੀ ਟਰੰਪ ਨੂੰ ਉੱਥੇ ਜਾਂਦੇ ਆ ਉਹ, ਤੇ ਫਿਰ ਇੱਥੇ ਥੋੜਾ ਜਿਹਾ ਦਿਲ ਵੱਡਾ ਦਿਖਾਉਣਾ ਚਾਹੀਦਾ ਸੀਗਾ ਕਿ ਜਿਸ ਮੁੱਖ ਮੰਤਰੀ ਨੇ ਉਹ ਸਕੂਲ ਬਣਾਏ ਹੈ, ਜਿਹਨੇ ਕਾਇਆ ਕਲਪ ਕੀਤੀ ਹੈ, ਤੁਸੀਂ ਉਹਨੂੰ ਨਾਲ ਉੱਥੇ ਬੁਲਾਇਆ ਨਹੀਂ ਦਿੱਤਾ ਗਿਆ ਕੇਜਰੀਵਾਲ ਨਹੀਂ ਦਿੱਤਾ ਗਿਆ। ਦੇਖੋ, ਉਹਨਾਂ ਨੇ ਇਹੀ ਕਿਹਾ ਵੀ ਜੇ ਕੇਜਰੀਵਾਲ ਅੱਗੇ ਆਉਂਦੇ ਤਾਂ ਦੁਨੀਆਂ ਭਰ ਦੇ ਵਿੱਚ ਉਹਨਾਂ ਦੀ ਪ੍ਰਸਿੱਧੀ ਹੋਣੀ ਸੀ, ਲੋਕਾਂ ਨੇ ਉਹਨਾਂ ਨੂੰ ਸਾਰਨਾ ਕਰਨੀ ਸੀ ਵੀ ਅੱਛਾ ਕੰਮ ਕੀਤਾ ਕੇਜਰੀਵਾਲ ਨੇ, ਕੇਜਰੀਵਾਲ ਦੀ ਛਵੀ ਨੂੰ ਮਤਲਬ ਲੁਕਾਇਆ ਗਿਆ ਬੇਸਿਕਲੀ, ਲੋਕਾਂ ਵੀ ਸਹੀ ਤਰ੍ਹਾਂ ਛਵੀ ਉਹਨਾਂ ਨੂੰ ਅੱਗੇ ਨਾ ਲੋਕਾਂ ਆ ਸਕੇ, ਠੀਕ ਹੈ, ਤੇ ਇਸ ਚੀਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਜਾਂ ਪ੍ਰੋਟੋਕੋਲ ਇਹ ਹੁੰਦਾ ਕਿ ਜੇ ਮੁੱਖ ਮੰਤਰੀ ਨੂੰ ਨਾ ਬੁਲਾਉਣ ਦਾ ਪ੍ਰੋਟੋਕੋਲ ਸੀ, ਫਿਰ ਵਿਜੇ ਰੂਪਾਨੀ ਨੂੰ ਵੀ ਨਹੀਂ ਬੁਲਾਉਣਾ ਚਾਹੀਦਾ, ਫਿਰ ਠੀਕ ਸੀ, ਜਸਟੀਫਾਈਡ ਸੀ ਵੀ ਮੁੱਖ ਮੰਤਰੀ ਨੂੰ ਉੱਥੇ ਵੀ ਨਹੀਂ ਬੁਲਾਇਆ ਗਿਆ, ਇੱਥੇ ਵੀ ਨਹੀਂ ਬੁਲਾਇਆ। ਕੁੱਲ ਮਿਲਾ ਕੇ ਹੁਣ ਜਿਹੜਾ ਅਸੀਂ ਪਹਿਲਾਂ ਵੀ ਸ਼ੁਰੂਆਤੀ ਸਵਾਲ ਵੀ ਇਹੀ ਸੀਗਾ ਕਿ ਹੁਣ ਲਾਹੇਵੰਦ ਕੀ ਰਿਹਾ ਇਸ ਦੌਰੇ ਦੇ ਵਿੱਚੋਂ, ਖਾਸ ਕਰ ਭਾਰਤ ਨੂੰ? ਦੇਖੋ, ਟਰੰਪ ਨੂੰ ਫਾਇਦਾ ਜਿਹੜੇ ਉੱਥੇ ਭਾਰਤੀ ਬੈਠੇ, ਔਰ ਖਾਸ ਤੌਰ 'ਤੇ ਮੈਨੂੰ ਕਹਿਣਾ ਨਹੀਂ ਚਾਹੀਦਾ ਸੀ, ਪਰ ਜਿਹੜੇ ਦਿੱਲੀ ਦੇ ਵਿੱਚ ਜੋ ਪਿਛਲੇ 2 ਦਿਨਾਂ ਤੋਂ ਜਿਸ ਤਰ੍ਹਾਂ ਦੀ ਹਿੰਸਾ ਹੋਈ ਹੈ, ਬਹੁਤ ਵੱਡਾ ਗੁਜਰਾਤੀ ਵੋਟ ਬੈਂਕ ਹੈ ਜੋ ਕਿ ਜ਼ਿਆਦਾਤਰ ਹਿੰਦੂ ਵੋਟ ਬੈਂਕ ਹੈ ਉੱਥੇ, ਉਹਨੂੰ ਆਪਣੇ ਵੱਲ ਟਰੰਪ ਨੇ ਖਿੱਚਿਆ, ਇਸ 'ਚ ਕੋਈ ਦੋ ਰਾਏ ਨਹੀਂ ਹੈ। ਆਰਥਿਕ ਤੌਰ 'ਤੇ ਅਮੈਰੀਕਾ ਨੂੰ ਫਾਇਦਾ ਹੈ, ਜਿਹੜੀ ਡੀਲ ਹੋਈ ਹੈ ਡਿਫੈਂਸ ਦੀ, ਇਹਦੇ ਵਿੱਚ ਅਮੈਰੀਕਾ ਨੂੰ ਫਾਇਦਾ ਹੈ। ਔਰ ਜਿਹੜਾ ਮੋਦੀਇਜ਼ਮ ਸੀਗਾ, ਇਹ ਮੋਦੀ ਨੂੰ ਵੀ ਇਹਦਾ ਬਹੁਤ ਵੱਡਾ, ਇਹਦੀ ਇੱਕ ਬ੍ਰਾਂਡ ਬਿਲਡਿੰਗ ਜਿਹੜੀ ਪ੍ਰਧਾਨ ਮੰਤਰੀ ਦੀ ਹੋਈ ਹੈ ਇੱਥੋਂ, ਜਿਹੜੇ ਉਹਦੇ ਪੱਕੇ ਸਪੋਰਟਰ ਸੀਗੇ ਉਹਨਾਂ ਨੂੰ ਮੇਨਟੇਨ ਵੀ ਤਾਂ ਰੱਖਣਾ ਹੁੰਦਾ, ਅਗਲੇ 5 ਸਾਲ 24 ਤੱਕ ਉਹਨਾਂ ਨੂੰ ਮੇਨਟੇਨ ਵੀ ਰੱਖਣਾ। ਪਹਿਲਾਂ ਹੌਡੀ ਮੋਦੀ ਹੋ ਗਿਆ ਤੇ ਹੁਣ ਨਮਸਤੇ ਟਰੰਪ ਹੋ ਗਿਆ, ਇਹ ਇਸ ਤਰ੍ਹਾਂ ਦਾ ਵਰਤਾਰਾ ਮੋਦੀ ਦਾ ਰਿਹਾ ਹੈ ਨਾ। ਦੇਖੋ, ਜਦੋਂ ਵੀ ਅਮਰੀਕਾ ਗਏ ਨੇ ਇਸ ਤਰ੍ਹਾਂ ਦੇ ਇਵੈਂਟ ਹੁੰਦੇ ਰਹੇ ਹੈ। ਬੇਸਿਕਲੀ ਮੋਦੀ ਨੇ ਆਪਣੇ ਆਪ ਨੂੰ ਇੱਕ ਬ੍ਰਾਂਡ ਬਣਾ ਲਿਆ, ਬੀਜੇਪੀ ਪਿੱਛੇ ਮੋਦੀ ਬ੍ਰਾਂਡ ਅੱਗੇ, ਉਹਨਾਂ ਨੇ ਆਪਣੇ ਜੋ ਉਹਨਾਂ ਨੇ ਛਵੀ ਹੈ ਇਹ ਬਣਾ ਲਈ ਹੈ ਵੀ ਮੋਦੀ ਹੀ ਸਭ ਕੁਛ ਹੈ ਜੀ, ਮੋਦੀ ਕਰਕੇ ਹੀ ਸਾਰਾ ਕੁਛ ਹੈ, ਉਹ ਇੱਥੇ ਵੀ ਸਿੱਧ ਹੋ ਰਿਹਾ ਸਾਰਾ ਕੁਛ। ਇਹੀ ਇਹੀ ਚੀਜ਼
हालांकि हम जो नवंबर इलेक्शन होगी की कुछ निकल के सामने आता है, यह बहुत बड़ा दिलचस्प होगा देखना जो हम अमेरिका इलेक्शन होगी जी। हाँ देखो अमेरिका जो इलेक्शन है वोटिंग वास्ते किया गया, जी आप गल कर रहे थे 40 लाख वोटर है, 24 लाख 40 लाख इमीग्रेंट्स है हिंदुस्तान में, उ 8 लाख तो 10 लाख के गुजराती लोग है बिल्कुल। ये मेन तो मोदी ने कोशिश की है भी वह सारी जी वोट बैंक है ट्रंप के खाते में जाए। हालांकि उत्थे अपील भी की कि जो हाउडी मोदी के समागम होया प्रधानमंत्री मोदी ने हक के लास्ट ईयर जो ट्रूडो आए हैं उन्होंने किस तरह वतीरा किया गया देश वालों मंदभागा वतीरा से कल ही फिरते रहे ਜਿਵੇਂ ਕੋਈ ਵਿਜ਼ਟਰ ਇੰਡੀਆ ਦੇ ਵਿੱਚ ਆਇਆ ਹੁੰਦਾ। ਤਾਜਮਹਿਲ ਗਏ ਇਸ ਵਾਰ ਪ੍ਰੋਟੋਕੋਲ ਤੋੜ-ਤੋੜ ਕੇ ਸਵਾਗਤ ਹੋਏ। ਦੇਖੋ ਤੁਸੀਂ ਇੱਕ ਲਿਬਰਲ ਕੰਟਰੀ ਹੈ ਕੈਨੇਡਾ, ਸਾਡਾ ਕਿੰਨਾ ਹਿੰਦੁਸਤਾਨੀ ਉੱਥੇ ਬੈਠਾ ਜੀ। ਦੇਖੋ ਸਾਨੂੰ ਉਹਨਾਂ ਨੇ ਰਹਿਣ ਨੂੰ ਉੱਥੇ ਜਗ੍ਹਾ ਦਿੱਤੀ ਹੈ, ਸਾਨੂੰ ਉਹਨਾਂ ਨੇ ਅਪਣਾਇਆ ਹੈ, ਸਾਡੇ ਲਈ ਤਾਂ ਬਹੁਤ ਵੱਡੀ ਗੱਲ ਹੈ, ਸਾਡਾ ਫਰਜ਼ ਬਣਦਾ ਸੀਗਾ ਜੀ ਜੀ। ਉਹਨਾਂ ਦਾ ਇਸ ਤਰ੍ਹਾਂ ਵਤੀਰਾ ਬਿਲਕੁਲ ਨਹੀਂ ਕਰਨਾ ਚਾਹੀਦਾ ਸੀ। ਪਰ ਇੱਕ ਇਹ ਫੈਕਟ ਵੀ ਹੈ ਕਿ ਟਰੰਪ ਜਿਹੜੇ ਨੇ ਉਹਨਾਂ ਦੀ ਇਮੇਜ ਐਂਟੀ ਇਸਲਾਮਿਕ ਇਮੇਜ ਹਮੇਸ਼ਾ ਰਹੀ ਹੈ। ਸਾਡੇ ਪ੍ਰਧਾਨ ਮੰਤਰੀ ਤੇ ਵੀ ਦੋਸ਼ ਇਹੋ ਜਿਹੇ ਲੱਗਦੇ ਆਏ ਹੈ ਕਿ ਇਸਲਾਮ ਦੇ ਖਿਲਾਫ ਚੀਜ਼ਾਂ ਹੁਣ ਦੀ ਸੱਤਾਧਾਰੀ ਸਰਕਾਰ ਕਰਦੀ ਹੈ। ਥੋੜਾ ਜਿਹਾ ਕੰਪੇਅਰ ਕਰੀਏ ਕਿ ਜਦੋਂ ਟਰੂਡੋ ਇੱਥੇ ਆਏ ਸੀਗੇ, ਟਰੂਡੋ ਹਮੇਸ਼ਾ ਪ੍ਰੋ ਮਾਈਨੋਰਿਟੀਜ਼ ਰਹੇ ਨੇ, ਸਿੱਖ ਹੋਣ ਚਾਹੇ ਮੁਸਲਿਮ ਹੋਣ ਕੈਨੇਡਾ ਦੇ ਵਿੱਚ, ਉਹਨਾਂ ਦਾ ਇਹੋ ਜਿਹਾ ਸਵਾਗਤ ਨਹੀਂ ਕੀਤਾ ਗਿਆ, ਉਹਨਾਂ ਨਾਲ ਇਹੋ ਜਿਹੀ ਮੁਹੱਬਤ ਨਹੀਂ ਦਿਖਾਈ ਗਈ। ਸੋ ਇਹ ਇਹ ਇੱਕ ਇਹ ਦੱਸਦਾ ਕਿ ਜਿਹੜੀਆਂ ਸਿਮਿਲੈਰਿਟੀਜ਼ ਹੈ ਟਰੰਪ ਤੇ ਮੋਦੀ ਦੀਆਂ ਜਿਹੜੀਆਂ ਵਰਲਡ ਦੇ ਲੀਡਰਸ ਦੇ ਤੌਰ ਤੇ ਉਹਨਾਂ ਨੂੰ ਐਕਸਪਲੋਰ ਕੀਤਾ ਗਿਆ। ਬਿਲਕੁਲ, ਪਿਛਲੇ ਸਮੇਂ ਦੇ ਵਿੱਚ ਟਰੰਪ ਦੀ ਇਸ ਤਰ੍ਹਾਂ ਦੇ ਸਟੇਟਮੈਂਟਸ ਵੀ ਆਈਆਂ ਜਦੋਂ ਉਹਨਾਂ ਦੀ ਸਰਕਾਰ ਬਣੀ ਕਿ ਏਅਰਪੋਰਟ ਤੇ ਚੈੱਕ ਹੋਊਗਾ ਜਾਂ ਉਹਨੂੰ ਰੋਕਣ ਦੀ ਕੋਸ਼ਿਸ਼ ਜਿਹੜੀ ਹੋਈ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਏਗਾ ਕਿ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ। ਫਿਲਹਾਲ ਬਹੁਤ ਧੰਨਵਾਦ ਰਾਜਦੀਪ ਬੈਨੀਪਾਲ ਜੀ, ਸਿਮਰਨਜੋਤ ਮੱਕੜ ਜੀ। ਦੇਖਣਾ ਹੋਏਗਾ ਕਿ ਇਸ ਦੌਰੇ ਤੋਂ ਬਾਅਦ ਭਾਰਤ ਅਤੇ ਅਮੈਰੀਕਾ ਦੇ ਵਿੱਚ ਜਿਹੜੀ ਟ੍ਰੇਡ ਡੀਲ ਆ ਉਹਨੂੰ, ਕਿਉਂਕਿ ਅਗਲੇ ਹਫ਼ਤੇ ਤੋਂ ਨੈਗੋਸ਼ੀਏਸ਼ਨ ਨੂੰ ਲੈ ਕੇ ਹੋਣੀ ਹੈ, ਨੈਗੋਸ਼ੀਏਸ਼ਨ ਇਸ 'ਤੇ ਗੱਲਬਾਤ ਹੋਣੀ ਹੈ। ਪਰ ਹੁਣ ਇੰਨਾ ਜ਼ਰੂਰ ਹੈ ਕਿ ਹਥਿਆਰਾਂ ਦੀ ਡੀਲ ਬਹੁਤ ਵੱਡੀ ਜ਼ਰੂਰ ਹੋਈ ਹੈ ਅਤੇ ਉਸ ਤੋਂ ਬਾਅਦ ਉਸਦੇ ਜਿਹੜੇ ਅਮੈਰੀਕਾ ਦੀਆਂ ਪ੍ਰਾਈਵੇਟ ਕੰਪਨੀਜ਼ ਨੇ ਹਥਿਆਰ ਬਣਾਉਣ ਵਾਲੀਆਂ ਉਹਨੂੰ ਫਾਇਦਾ ਹੋਏਗਾ। ਅਤੇ ਕਿਹਾ ਇਹ ਵੀ ਜਾ ਰਿਹਾ ਹੈ ਕਿ ਟਰੰਪ ਦੀ ਜਿਹੜੀ ਇਲੈਕਸ਼ਨ ਹੈ ਉਹਦੇ ਵਿੱਚ ਉਹਨਾਂ ਦੀ ਫੰਡਿੰਗ ਹੋਣੀ ਹੈ। ਫਿਲਹਾਲ ਦੇਖਣਾ ਹੋਏਗਾ ਭਵਿੱਖ ਦੇ ਵਿੱਚ ਹੁੰਦਾ ਕੀ ਹੈ। ਅਤੇ ਇਸ ਪੇਸ਼ਕਸ਼ ਬਸ ਇੰਨਾ ਹੀ, ਸੰਦੇ ਇਜਾਜ਼ਤ, ਧੰਨਵਾਦ।